हाँ जी, वाहेगुरु जी का खालसा, वाहेगुरु जी की फतेह। तो अज ये जी वीडियो शुरू करन जा रहे हैं जी, बहुत ही खास वीडियो आ, बहुत ही मेहनत नाल बनाई आ, कंसैप्ट भी बहुत ज़्यादा वधिया आ। तो सारे जाने इस वीडियो जरूर देखियो। तो नाले ना इस वीडियो विच खास गल ये आ कि इस वीडियो का नाम असी रख्या है कन्यादान। तो इस वीडियो के असी तीन पार्ट शायद बनावांगे, तीन या चार पार्ट। तो तुसी सारे पार्ट देखोगे तो ताँ ही तुहानूं पता लगना है कि इस वीडियो का नाम असी कन्यादान क्यों रख्या। तो अज इहदा पहला पार्ट हुण स्टार्ट करते हैं। तो आओ हुण तुहानूं लै के चलते हैं सीधा वीडियो दे विच। मम्मी जी हाँ, ऐसे पे जी नाले गेट भी खुला छड़ गया है। गेट खुला हैगा तो मैं तो अंदर लाइट है नहीं गी, तो मैं इतने बाहर मैं चल पै जानी हाँ। अच्छा, तो एक मेरा शरीर जहा नहीं ठीक लगन दिया मैंने, पता शुगर वधी है, बीपी वधिया वा, कमजोरी जी बड़ी लगन दी है मैंने। तो बुखार तो नहीं है? बुखार नाल नहीं, बुखार तो नहीं लगता। आहो, मत्था तो ठंडा ही है। हाँ, शुगर करके होया होना, पता नहीं शरीर उठा नहीं जाता। चल मैं कभी रोटी खा लाते फिर चलते हैं दवाई दवा। रोटी तो पुत मैं बनाई नहीं कोई भी, मेरे को उठा नहीं जाता ना रसोई, मेरे को खलोता जाता। अच्छा चलो कोई गल नहीं, मैं बाजारों खा लूंगा कुछ, या ब्रेड ब्रूड ले आऊंगा। तो उठो फिर दवाई दवा लिया मैं। चल चंगा, मुड़ के डैडी ने भी आ जाना फिर, उन्होंने आने तो पहले पहले आ जाने आप। अच्छा चल उठ जाओ, उठो। पानी पीना लिया? नहीं पानी नहीं पीना। चलो फिर इदा चलते हैं, मैं गड्डी की चाबी फड़ा। मम्मी जी हाँ, अब ब्रेड खा लो दो के, फिर मैं दवाई देना। अच्छा डॉक्टर ते कहता है रोटियां खा लियो दो के, ते हुण रोटी ते मेरे को लखनी नहीं आ। ते ब्रेड ही खा लेनी है। चल मैं ले आना दवाई, खा लो दूध गर्म जे ध्यान ना जरा। आ गए ड्यूटी तो? कहो आ गया मैं ते। तूं दस तेरी किदां रही सेहत? सेहत मेरी इदां ही आ, रोज इदां रहिंदी। हुण मुंडा ड्यूटी तों आया ते मैं ते पई ही लम्मे। अच्छा, फिर ओह डाक्टर कोल लै गया मैनूं। हां डाक्टर ने की दस्या? शुगर बड़ी वधी ही, ओहदे नाल कमजोरी जी, मेरे को उठिया नहीं जांदा। फिर ओहने ग्लूकोज लाता उत्थे, ते उत्थे सारी दिहाड़ी लंघ गई, शामी जी आए आ। अज फिर ब्रैड? ते की करां फिर, रोटी किन्ने पकाउणी हुण, मेरे को ते पकदी नहीं, मेरे को खलोता नहीं जांदा उत्थे। ਹੁਣ ਤੁਸੀਂ ਵੀ ਬ੍ਰੈਡ ਹੀ ਖਾ ਲਿਓ, ਮੁੰਡਾ ਵੀ ਬ੍ਰੈਡ ਹੀ ਖਾ ਲੂਗਾ। ਇਹ ਤਾਂ ਕੰਮ ਠੀਕ ਨਹੀਂ, ਫਿਰ ਇੱਦਾਂ ਕਰਦੇ ਹਾਂ, ਮੈਂ ਸੋਚਣ ਡਿਆ ਮੁੰਡੇ ਦਾ ਵਿਆਹ ਕਰ ਦਈਏ। ਆਹੋ ਫਿਰ ਕਰਨਾ ਹੀ ਪੈਣਾ, ਹੁਣ ਕੀ ਕਰਨਾ ਫਿਰ। ਹੁਣ ਆਹ ਰੋਟੀ ਤਾਂ ਖਾਣੀ ਹੈ ਕਿਸ ਤਰ੍ਹਾਂ? ਰੋਟੀ ਤਾਂ ਬੁਰਕੀ ਖਾਣੀ ਆ। ਹੁਣ ਮੇਰਾ ਮੁੰਡਾ ਵੀ ਡਿਊਟੀ ਚਲ ਜਾਂਦਾ, ਮੈਂ ਵੀ ਡਿਊਟੀ ਚਲ ਜਾਂਦਾ, ਤੂੰ ਪਿੱਛੋਂ ਘਰ ਰਹੀ ਨਹੀਂ ਇਕੱਲੀ। ਵਿਆਹ ਕਰਾਂਗੇ ਮੁੰਡੇ ਦਾ, ਅਤੇ ਨਾਲੇ ਨੌਂ ਰਾਣੀ ਆਊਗੀ, ਇੱਕ ਤਾਂ ਤੇਰਾ ਖਿਆਲ ਰੱਖੂਗੀ, ਦਵਾਈ ਦਾਰੂ ਤੈਨੂੰ ਦਊਗੀ, ਨਾਲੇ ਅਸੀਂ ਵੀ ਚੱਜ ਦੀ ਰੋਟੀ ਕਿਤੇ ਖਾਵਾਂਗੇ, ਬਣਾ ਕੇ ਪੱਕੀ ਪਕਾਈ ਖਾਵਾਂਗੇ। ਤੂੰ ਤਾਂ ਜਦੋਂ ਮਰਜ਼ੀ ਢਿੱਲੀ ਹੋ ਜਾਣੀ। ਚੱਲ ਕੋਈ ਨਹੀਂ, ਕਰ ਲੈਂਦੇ ਫਿਰ ਵਿਆਹ, ਉਹ ਤਾਂ ਕਰਨਾ ਹੀ ਪੈਣਾ ਵਾ। ਚੱਲ ਠੀਕ ਆ, ਲੱਭ ਦੇ ਆ ਕੋਈ ਕੁੜੀ। ਠੀਕ ਆ, ਮੰਮੀ ਨੂੰ ਵੀ ਲੈ ਆਉਣਾ ਜੀ, ਇਕੱਲੇ ਆ ਗਏ।
ਮਾਸੀ ਜੀ ਉਹਨਾਂ ਨੂੰ ਨਾ ਕੰਮ ਪੈ ਗਿਆ ਸੀ। ਕੋਈ ਨਾ ਮਾਸੀ ਅਗਲੇ ਜ਼ਰੂਰ ਲੈ ਕੇ ਆਵਾਂਗੇ। ਹਾਂਜੀ, ਹੋਰ ਮੰਮੀ ਠੀਕ ਰਹਿੰਦੇ ਆ? ਹਾਂਜੀ ਮਾਸੀ ਜੀ, ਤੁਹਾਨੂੰ ਪਤਾ ਹੀ ਆ, ਇਦਾਂ ਹੀ ਆ ਸਿਹਤ ਵੀ, ਕਦੀ ਬੀਪੀ ਵੱਧ ਜਾਂਦਾ, ਕਦੀ ਸ਼ੂਗਰ ਵੱਧ ਘੱਟ ਜਾਂਦੀ ਹੈਗੀ। ਮੇਰਾ ਤੇ ਆਪ ਇਦਾਂ ਹੀ ਆ, ਸਰੀਰ ਰਹਿੰਦਾ ਢਿੱਲਾ ਮਠਾਈ। ਮਾਸੀ ਤੁਸੀਂ ਫਿਰ ਤਜਿੰਦਰ ਵਿਆਹ ਕਿਉਂ ਨਹੀਂ ਕਰ ਦਿੰਦੇ? ਨਾਲੇ ਤੁਹਾਨੂੰ ਸੁੱਖ ਹੋ ਜਾਊਗਾ, ਕੰਮ ਕਰ ਚ ਹੱਥ ਵਟਾ ਦਿਆ ਕਰੂਗੀ। ਆਹੋ, ਸੋਨੂੰ ਰਿਸ਼ਤਾ ਲੱਭਣ ਤੇ ਡਏ ਆ, ਕੋਈ ਲੱਭਦੀ ਨਹੀਂ ਕੁੜੀ ਚੱਜ ਦੀ। ਸਾਡੀ ਤੇ ਆਪ ਸਲਾਹ ਵੀ ਚੱਲ ਵਿਆਹ ਕਰ ਲਈਏ, ਇਹਦਾ ਔਖਾ ਵਾ ਮੈਨੂੰ, ਮੇਰਾ ਸਰੀਰ ਢਿੱਲਾ ਮਠਾ ਰਹਿੰਦਾ ਵਾ। ਹਾਂਜੀ, ਆਪਣੇ ਰਿਸ਼ਤੇਦਾਰਾਂ ਚ ਇੱਕ ਕੁੜੀ ਨਹੀਂ ਹੈਗੀ ਸੰਦੀਪ, ਉਹਦੇ ਬਾਰੇ ਗੱਲ ਕਰਕੇ ਵੇਖ ਲਈ, ਉਹ ਵੀ ਕਹਿੰਦੇ ਸੀਗੇ ਕਿ ਮੁੰਡਾ ਲੱਭਿਓ ਕੋਈ। ਕੋਈ ਨਾ, ਕਰ ਲੂੰਗਾ। ਤੇ ਆਪਣੇ ਫੋਨ ਚ ਵੇਖੋ ਫੋਟੋ ਹੈਗੀ ਕੋਈ ਭਲਾ ਤੁਹਾਡੇ ਕੋਲ? ਅੱਛਾ, ਜੇ ਬਹਾਰੀ ਕੇ ਵਿਆਹ ਗਏ ਹਾਂ? ਹਾਂ ਹਾਂਜੀ, ਉੱਥੋਂ ਦੀ ਹੋਣੀ ਇੱਕ ਫੋਟੋ ਹੋਣੀ ਮੇਰੇ। ਦਿਖਾਓ, ਮੈਂ ਮਾਸੀ ਜੀ ਨਾਲ ਕਰ ਲੈਂਦੀ ਗੱਲ, ਜਿਨ੍ਹਾਂ ਨੂੰ ਪਸੰਦ ਹੋ ਤੇ ਫੋਟੋ ਦਿਖਾ ਲੈਂਦੇ ਇਹਨਾਂ ਨੂੰ। ਮਾਸੀ ਜੀ, ਆਹ ਕੁੜੀ ਆ, ਤੇ ਵਧੀਆ ਪੜ੍ਹੀ ਲਿਖੀ ਕੁੜੀ, ਫੈਮਿਲੀ ਵੀ ਵਧੀਆ ਆ, ਜੇ ਤੁਸੀਂ ਕਹਿੰਦੇ ਜਿੱਤੇ ਗੱਲ ਚਲਾ ਲੈਂਦੇ। ਆਹ ਕੁੜੀ ਤਾਂ ਸੋਹਣੀ ਆ। ਹਾਂਜੀ, ਲੱਗਦਾ ਮਾਸੀ ਜੀ ਨੂੰ ਪਸੰਦ ਆ। ਮਾਸੀ ਜੀ, ਇੱਕ ਵਾਰ ਤਜਿੰਦਰ ਨੂੰ ਦਿਖਾ ਹੀ ਦਿਓ ਪਿੱਕ। ਹਾਂ, ਉਹਨੂੰ ਦਿਖਾ ਹੀ ਦਿੰਦੀ ਹਾਂ ਨਾ, ਮੈਨੂੰ ਤਾਂ ਪਸੰਦ, ਕਿਉਂਕਿ ਉਹਦੀ ਪਸੰਦ ਪਤਾ ਲੱਗ ਜੂ ਨਾ ਆਪਾਂ ਨੂੰ। ਹਾਂਜੀ, ਚੱਲ ਕੋਈ ਨਹੀਂ, ਉਹਨੂੰ ਦਿਖਾ ਲੈਂਦੇ। ਤਜਿੰਦਰ, ਹੋਰ ਭਾਈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਕਦੋਂ ਵੀ ਆਏ ਤੁਸੀਂ? ਬਸ ਹੁਣੇ ਆਏ। ਅੱਛਾ ਅੱਛਾ, ਹਾਂਜੀ। ਆ ਕੁੜੀ ਵੇ, ਰਿਸ਼ਤਾ ਮੈਂ ਇਹਨਾਂ ਨੂੰ ਕਿਹਾ ਸੀ ਤੇ ਕੁੜੀ ਫੋਟੋ ਦਿਖਾਉਣ ਡੇ, ਮੈਨੂੰ ਤਾਂ ਪਸੰਦ ਆ, ਤੂੰ ਵੇਖ ਲਾ। ਜੇ ਤੁਹਾਨੂੰ ਪਸੰਦ ਆ ਤੇ ਮੈਨੂੰ ਵੀ ਪਸੰਦ ਹੀ ਆ, ਠੀਕ ਆ। ਨਹੀਂ ਫਿਰ ਵੀ ਤੇਰੀ ਪਸੰਦ ਹੋਰ ਹੁੰਦੀ ਨਾ, ਵੇਖ ਲਓ ਇੱਕ ਰਾਤ। ਨਹੀਂ ਵਧੀਆ ਭਾਅ ਜੀ, ਸੋਹਣਾ ਜੀ। ਚਲਾਈਏ ਰਿਸ਼ਤੇ ਦੀ ਗੱਲ? ਹਾਂਜੀ ਹਾਂਜੀ, ਚਲਾ ਲਓ। ਚਲੋ, ਨਾ ਚਲਾਉਣੀ ਪੈਣੀ ਆ ਫਿਰ, ਮੁਸ਼ਕਲ ਦਾ ਕੰਮ ਬਾਹਰ। ਚਲੋ, ਤੇ ਪਾਣੀ ਪੂਣੀ ਪਾਇਆ ਭਾਅ ਜੀ ਉਹਨਾਂ ਨੂੰ? ਕਿੱਥੇ ਪਿਆ, ਤੇ ਮੈਂ ਇੱਥੇ ਬੈਠੀ ਨਾ, ਲੱਗੇ ਗਈ ਨਹੀਂ ਪਾਣੀ। ਪਹਿਲਾਂ ਰਿਸ਼ਤਾ ਆ ਜੂ, ਪਾਣੀ ਪੀਂਦੇ ਰਹੋਗੇ ਆਪਾਂ। ਨਹੀਂ ਚਲੋ ਕੋਈ ਗੱਲ, ਜਿੱਦਾਂ ਤੁਹਾਨੂੰ ਸਹੀ ਲੱਗਦਾ, ਵੱਡੇ ਜੇ ਤੁਸੀਂ ਸਾਰੇ। ਚਲੋ ਠੀਕ ਹੈ, ਮੈਂ ਪਾਣੀ ਲੈ ਕੇ ਉਹਨਾਂ ਨਾਲ ਚਾਹ ਲੈ ਕੇ ਉਹਨਾਂ ਘੁੱਟ ਘੁੱਟ ਬੈਠੋ ਤੁਸੀਂ। ਸੰਦੀਪ, ਹਾਂਜੀ, ਉੱਠੋ ਚਾਹ ਪੀਓ, ਟਾਈਮ ਦੇਖੋ ਕਿੰਨਾ ਹੋ ਗਿਆ। 8 ਵਜੇ, ਤੁਸੀਂ ਜਲਦੀ ਉੱਠ ਗਏ ਨਾਲੇ। ਜਲਦੀ ਆ, ਅਸੀਂ 7:30 ਵਜੇ ਚਾਹ ਪੀ ਲਈ ਦੀ, ਅੱਜ ਸਗੋਂ ਲੇਟ ਹੋ ਗਏ ਥੋੜਾ। ਚਾਹ ਇੰਨੀ ਜਲਦੀ ਪੀ ਲੈਂਦੇ ਜੇ? ਹਾਂ, ਬੜੀ ਜਲਦੀ ਪੀਂਦੇ। ਮੈਂ ਤਾਂ ਆਪਣੇ ਉੱਥੇ 9 ਵਜੇ ਉੱਠ ਗਈ, 9:30 ਚਾਹ ਪੀਂਦੀ ਸੀ। ਇੰਨੀ ਲੇਟ? ਹਾਂਜੀ, ਚੱਲ ਕੋਈ ਗੱਲ ਨਹੀਂ, ਹੌਲੀ ਹੌਲੀ ਆਦਤ ਪੈ ਜਾਣਗੀ ਜਲਦੀ ਉੱਠਣ ਦੀ, ਹੈ ਨਾ। ਹਾਂਜੀ, ਚਲੋ ਤੁਸੀਂ ਪੀਓ ਚਾਹ, ਮੈਂ ਬ੍ਰਸ਼ ਕਰਕੇ ਆਉਂਦੀ ਹਾਂ। ਹਾਂ ਚਲੋ ਠੀਕ ਆ। ਚਲੋ ਹੁਣ ਮੰਮੀ ਨੂੰ ਵੀ ਸੁੱਖ ਹੋ ਜਾਊਗਾ, ਨੌ ਆ ਗਈ ਆ ਘਰ ਉਹਨਾਂ ਦੀ। ਸੰਦੀਪ, ਲੱਗ ਗਿਆ ਦਿਲ ਤੇਰਾ? ਹਾਂਜੀ ਮੰਮੀ ਜੀ, ਲੱਗ ਗਿਆ। ਚੱਲ ਠੀਕ ਆ, ਲੱਗ ਗਿਆ ਦੇ। ਹਾਂਜੀ ਮੰਮੀ ਜੀ। ਹਾਂ, ਉਹ ਰੋਟੀ ਦਾ ਕਿੱਦਾਂ ਕਰਨਾ, ਬਣਾਈ ਨਹੀਂ ਘਰੇ ਤੁਸੀਂ ਰੋਟੀ? ਰੋਟੀ ਮੈਂ ਪੁੱਤ ਕਿੱਥੇ ਬਣਾਉਣੀ, ਪਤਾ ਤਾਂ ਹੈਗਾ ਤੈਨੂੰ ਮੇਰਾ ਸਰੀਰ ਠੀਕ ਨਹੀਂ ਆ, ਮੇਰੇ ਕੋਲ ਕਿੱਥੇ ਬਣਦੀ ਆ ਰੋਟੀ। ਚਲੋ ਕੋਈ ਗੱਲ ਨਹੀਂ, ਫਿਰ ਆਪਾਂ ਇੱਦਾਂ ਕਰਦੇ ਹਾਂ, ਅੱਜ ਆਪਾਂ ਦੁਪਹਿਰ ਦੀ ਰੋਟੀ ਬਾਹਰ ਖਾਂਦੇ ਹਾਂ, ਅਤੇ ਨਾਲੇ ਇਸੇ ਬਹਾਨੇ ਸੰਦੀਪ ਆਪਣਾ ਸ਼ਹਿਰ ਘੁੰਮ ਲੂਗੀ ਧਾਰੀਵਾਲ। ਅੱਛਾ, ਚਲੋ ਠੀਕ ਆ, ਹੋਵੋ ਤਿਆਰ ਫਿਰ ਤੁਸੀਂ। ਅੱਜ ਤਾਂ ਚੱਲ ਖਾ ਲੈਂਦੇ ਬਾਹਰੋਂ, ਫਿਰ ਆਪੇ ਸੰਦੀਪ ਬਣਾ ਲਿਆ ਕਰੂਗੀ, ਕੱਲ੍ਹ ਤਾਂ ਇਹਨੂੰ ਚੌਂਕੇ ਚੜ੍ਹਾ ਦਾਂਗੇ ਅਤੇ ਰੋਟੀ ਪਾਣੀ ਕਰੂਗੀ ਫਿਰ ਆਪੇ। ਹਾਂਜੀ ਹਾਂਜੀ, ਪਰ ਮੰਮੀ ਜੀ ਹਜੇ ਤਾਂ 4 ਦਿਨ ਹੋਏ, ਹਫ਼ਤਾ ਕੁ ਤਾਂ ਹੁੰਦਾ ਹੀ ਆ। ਚੱਲ ਕੋਈ ਨਹੀਂ, ਹਫ਼ਤੇ ਬਾਅਦ ਹੀ ਚੜ੍ਹਾ ਲਾਂਗੇ, ਜਿੱਥੇ ਇੰਨੇ ਦਿਨ ਅੱਗੇ ਲੰਘੇ ਹੋਰ ਸਹੀ ਘਰ ਦਿਆਂ। ਚਲੋ ਠੀਕ ਆ, ਫਿਰ ਮੈਂ ਫਟਾਫਟ ਪੱਗ ਬੰਨ ਲੈਣਾ। ਠੀਕ ਆ, ਬੰਨ ਲੈਣਾ।
हाँ जी देखो की खाओगे। पिज्जा मंगा लेने आप। पिज्जा? हाँ जी। अच्छा आ वाला ठीक। पिज्जा मम्मी जी खा लोगे तुम? खा लूंगी। चलो पिज्जा मंगा लेंगे। ਇਹ ਤੇ ਮੁੰਡਾ ਤਾਂ ਵਿਆਹ ਦਾ ਟਾਈਮ ਹੀ ਰੋਟੀ ਮੰਗਾ ਲੈਂਦਾ ਤਾਂ ਚੰਗਾ ਸੀਗਾ। ਉਹ ਮੰਮੀ ਜੀ ਸੰਦੀਪ ਦਾ ਮਨ ਨਹੀਂ ਨਾ ਪੀਜ਼ਾ ਖਾਣ ਦਾ, ਫਿਰ ਮੈਂ ਕਿਹਾ ਚੱਲ ਤਾਂ ਕਰਕੇ ਪੀਜ਼ਾ ਮੰਗਾ ਲੈਂਦੇ ਹਾਂ। ਤਾਂ ਹੀ ਫਿਰ ਮੈਂ ਵੀ ਹਾਂ ਕਰਤੀ ਨਾ, ਮੈਂ ਚੱਲ ਮੈਂ ਵੀ ਪੀਜ਼ਾ ਹੀ ਖਾ ਲੂੰਗੀ ਜੇ ਇਹਦਾ ਮਨ ਵਾ ਤੇ। ਹਾਂ ਪਹਿਲੀ ਵਾਰੀ ਆਈ ਹੈ। ਹਾਂ ਉਹ ਪਹਿਲੀ ਵਾਰੀ ਤੇ ਲਿਆਂਦਾ ਬਾਹਰ ਇਹਨੂੰ ਅਜੇ। ਹਾਂਜੀ ਹਾਂਜੀ ਚਲੋ ਆਈ ਚੱਲਿਆ ਬਸ। ਸੰਦੀਪ ਕੀ ਗੱਲ ਤੁਸੀਂ ਬਾਹਰ ਆ ਗਏ ਉੱਠ ਕੇ? ਤਜਿੰਦਰ ਪਲੀਜ਼ ਗੁੱਸਾ ਨਾ ਕਰਿਓ, ਪਰ ਤੁਹਾਨੂੰ ਪਤਾ ਮੰਮੀ ਕਿੱਦਾਂ ਖਾਣ ਰਹੇ ਪੀਜ਼ਾ, ਸਾਰੇ ਲੋਕ ਸਾਡੇ ਵੱਲ ਵੇਖੀ ਜਾਣ ਰਹੇ, ਮੈਨੂੰ ਇੰਸਲਟ ਫੀਲ ਹੋਈ ਤੇ ਫਿਰ ਮੈਂ ਉੱਠ ਕੇ ਆ ਗਈ। ਚਲੋ ਕੋਈ ਗੱਲ ਨਹੀਂ ਸੰਦੀਪ, ਗੁੱਸਾ ਨਹੀਂ ਕਰੀਦਾ, ਚਲੋ ਆ ਜਾਓ ਆਪਾਂ ਅੰਦਰ ਚੱਲਦੇ ਹਾਂ। हाँ जी इत्थे अपनी वीडियो का पहला पार्ट खत्म हुंदा आ, ते हुण ना हौली हौली स्टोरी अगे स्टार्ट होगी कि अगे हुण देखदे आ कि संदीप जिहड़ी आ ओह घर विच किस तरह रहिंदी आ, उहनूं चौंके चढ़ाउंदे आ ते अगे की हुंदा आ, ते ओह सारा कुछ देखण वास्ते तुसीं वीडियो का सैकेंड पार्ट जरूर देखियो। सैकेंड पार्ट इस तों वी ज़्यादा इंट्रस्टिंग होण वाला आ, ते इसे तरह वीडियोज़ नूं प्यार दिंदे रहो, ते कमेंट करके जरूर दस्सिओ कि पहला पार्ट तुहानूं किस तरह दा लग्गा आ, ते जां दूसरे पार्ट विच होर तुसीं की चाहुंदे जे इह सजैशन जरूर दिओ, क्योंकि जो भी चलता है वो तुहाडी सलाह नाल ही करीदा। जिदा जिदा कमेंट आउंदे सारे कमेंट पढ़ी दे जरूर आ, चलो वक्री गल आ कि कई बार टाइम नहीं हुंदा ते रिप्लाई नहीं कर पाउंदे, ते पर जो भी काम करीदा वो कमेंटां दे आधार ते करीदा आ। ते हाँ नाले एक गल होर खास कि थले ना रैड कलर का किते बटन होएगा, उस ते क्लिक करके चैनल नूं सबसक्राइब जरूर कर लियो, तां कि जदों भी असीं दूसरा पार्ट अपलोड करिए ते तुहाडे कोल सब तों पहला नोटिफिकेशन आ जाए। ते नाल दी नाल तुसीं सानूं इंस्टाग्राम ते फॉलो कर लियो, साडी इंस्टाग्राम आई डी आ जी tajinder.sandeep, ते इसे तरह वीडियोज़ में प्यार देंदे रहो। वाहेगुरू जी का खालसा, वाहेगुरू जी की फतेह।